वाहेगुरु जी का खालसा वाहेगुरु जी की फतेह जी। आज वीर भरावो आपां लाइव दे विच कुछ कु विचारां करनियां कुछ मिनटां वास्ते। ते मैं वीरां नूं बेनती करदा जिहड़े मेरी गल नाल सहमत होणगे उह लाइव नूं शेयर जरूर करियो। शेयर करके ते उहनां RSS दे जिहड़े पालतू जिहड़े कि जट्टां नूं हर वेले दबोचदे रहिंदे आ, माड़ा चंगा बोलदे रहिंदे आ, लुधियाणे दे विच जिहड़ियां खुरक करदियां गंदियां मंदियां कतीड़ां जिन्हां नूं खुरक पई आ, कतीड़ां नूं अजे तक मान नहीं आया। ढाई ढाई फुट्टे जिहड़े दो कु लुधियाणे दे विच गंदे आंडे ने जिहड़े जट्टां नूं नित ही फुकरे मछरे होए कड़ाम चौधरी इदां इदां दसदे आ। ते अज तुहाडा फर्ज़ बनदा वीडियो नूं शेयर करन दा ते अज गल भी करन दा, इस टॉपिक ते अपना फर्ज़ बनदा वी पंजाब दा वेखो किन्ना बुरा हालातां दे विच समां बीत रहा आ। पंजाब बहुत सारा माड़े समें दे दौर दे विच फसिया जा रहा समां, ते जिथे कि साडे वीर भरा जिहड़े कि फेसबुक ते प्रचार भी करदे ने, गरीबां नाल खड़दे ने, अपने सुखविंदर सिंह होनी वीर बहुत तह दिलों धन्नवाद करते हैं। उन्होंने अपने एरिए दे विच विच लोगों नूं दुध दा राशन पानी मच्छरदानियां तक लीड़ा लत्ता जो भी चाहीदा सारा वीर पहुँचा रहे ने, आपां देख रहे हैं, बहुत तारीफ करते हैं आपां उन्हां वीरां दी। क्योंकि जिहड़ा कोई चंगा काम करे आपां उहनूं चंगा ही कहना, जिहड़ा कोई पाड़ा पाउंदा होवे माड़ा काम करदा होवे आपां उहनूं माड़ा ही कहना, भावें कोई किड्डा सोने दा बन के दिखाई दिंदा होवे। ਤੁਸੀਂ ਦੇਖਿਆ ਆ ਕਿ ਪੰਜਾਬ ਦੇ ਵਿੱਚ ਕੁਝ RSS ਦੇ ਪਾਲਤੂ ਕੁੱਤੇ, ਜਿਹੜੇ ਮੈਂ ਉਹਨਾਂ ਨੂੰ ਕੁੱਤੇ ਕਹੂੰਗਾ, ਜਿਨ੍ਹਾਂ ਨੂੰ ਕੂਰ ਕੂਰ ਕਰਕੇ ਬੁਰਕੀ ਪਾਈ ਦੀ ਆ ਨਾ ਵੀ ਕੁੱਤਿਆ ਨਾ ਭਾਵੇਂ ਹੁਣ ਰੋਟੀ ਤੂੰ ਖਾਧੀ ਆ ਤਾਂ ਘੜੀ ਕਰ ਮਾਣ ਕਰ ਲਾ, ਤਾਂ ਉਹ RSS ਦੇ ਕੁੱਤੇ ਜਿਹੜੇ ਪਾਲਤੂ ਆ ਨਾ ਹੁਣ ਉਦਣ ਦੇ ਉਹ ਮਰ ਗਏ ਆ ਜਿੱਦਣ ਦਾ ਪਾਣੀ ਆਇਆ ਨਾ ਉਦਣ ਦੇ ਹੁਣ ਘੱਟ ਭੌਂਕਦੇ ਆ। ਜਦੋਂ ਕੋਈ ਲੜਾਈ ਝਗੜਾ ਕੋਈ ਜੱਟਾਂ ਦੇ ਵਿੱਚ ਕੋਈ ਆਮ ਬੰਦਿਆਂ ਵਿੱਚ ਹੋ ਜਾਂਦਾ ਨਾ, ਉਹ ਬੜੀ ਛੇਤੀ ਵੀਡੀਓ ਲੈ ਕੇ ਤਾਂ ਜਨਤਾ ਦੇ ਵਿੱਚ ਪਾਲਾ ਪਾਉਣ ਦੀ ਕੋਸ਼ਿਸ਼ ਕਰਦੇ ਆ ਤੇ ਬੜਾ ਮਾੜਾ ਚੰਗਾ ਬੋਲਦੇ ਆ। ਅੱਜ ਮੈਂ ਉਹਨਾਂ ਨੂੰ ਪਾਲਤੂਆਂ ਨੂੰ ਕਹਿਣਾ ਚਾਹੁੰਦਾ, ਪਾਲਤੂਓ ਮੈਨੂੰ ਤੁਸੀਂ ਇੱਕ ਵੀਡੀਓ ਵੀ ਆਪਣੀ ਦਿਖਾ ਦਿਓ ਜਿਹਦੇ ਵਿੱਚ ਤੁਸੀਂ ਕਿਸੇ ਨੂੰ ਇੱਕ ਕੌਲੀ ਵੀ ਆਟੇ ਦੀ ਦਿੱਤੀ ਹੈ ਤਾਂ ਦੱਸ ਦਿਓ। ਅੱਜ ਗਰੀਬਾਂ ਦੇ ਨਾਲ ਜਿਹੜੇ ਕਿਸਾਨ ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਰਾ ਸਦਾ ਸਾਡਾ ਲੱਗਦਾ ਅਤੇ ਲੱਗਦਾ ਸਦਾ ਚੜ੍ਹਦੀ ਦੁਨੀਆ ਤੱਕ ਜਿੱਥੋਂ ਤੱਕ ਰਹਿੰਦੀ ਦੁਨੀਆ ਤੱਕ ਚੜ੍ਹਦੇ ਤੋਂ ਲਹਿੰਦੇ ਤੱਕ ਇਹੋ ਨਾਰਾ ਵੱਜਦਾ ਰਹੂਗਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਂ ਉਹ ਜਿਹੜੇ ਕਿਸਾਨਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਂਦੇ ਨੇ, ਪੰਜਾਬ ਨੂੰ ਮਰਵਾਉਣਾ ਚਾਹੁੰਦੇ ਨੇ, ਪੰਜਾਬ ਨੂੰ ਬੜੇ ਮਰਨ ਦੇ ਦੌਰ ਦੇ ਵਿੱਚ ਲਿਆਉਣਾ ਚਾਹੁੰਦੇ ਨੇ, 9 ਮਾਹ ਦਾ ਰਿਸ਼ਤਾ ਤੋੜ ਕੇ ਅਤੇ ਇੱਕ ਦੂਜੇ ਦੇ ਗਲ ਵਢਾਉਣ ਤੱਕ ਜਾਂਦੇ ਨੇ ਵੀ ਇੰਨਾ ਜ਼ਿਆਦਾ ਪੰਜਾਬ ਦੇ ਵਿੱਚ ਹਾਈ ਟੈਂਪਰੇਚਰ ਵਾਇਲੇਸ਼ਨ ਕਰਦੇ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਸਰਕਾਰ ਵੀ ਨਹੀਂ ਫੜਦੀ ਕਿਉਂਕਿ ਉਹਨਾਂ ਨੂੰ ਪਿੱਛੋਂ ਆਰਡਰ RSS ਦਾ ਵੀ ਤੁਸੀਂ ਬੋਲਣਾ ਆ, ਜੋ ਮਰਜ਼ੀ ਹੋਵੇ ਤੁਸੀਂ ਪਾੜਾ ਪਾਉਣਾ ਆ, ਅਤੇ ਇੱਥੇ ਏਕਤਾ ਨਹੀਂ ਰਹਿਣ ਦੇਣੀ ਕਿਉਂਕਿ ਏਕਤਾ ਖਤਮ ਕਰਦੇ ਆ, ਏਕਤਾ ਦੇ ਵਿੱਚ ਬਲ ਹੁੰਦਾ ਆ। ਜਾਗਰੀ ਜ਼ਮੀਰ ਵਾਲੇ ਜਿਹੜੇ ਮੇਰੇ ਵੀਰ ਭਰਾ ਮੇਰੇ ਨਾਲ ਸਹਿਮਤ ਹੋਣਗੇ ਉਹ ਵੀਡੀਓ ਸ਼ੇਅਰ ਕਰਿਓ, ਬਾਕੀ ਭਾਵੇਂ ਰਹਿਣ ਦਿਓ, ਬਾਕੀਆਂ ਦੀ ਨਾ ਮੈਂ ਕਹਿੰਦਾ ਵੀ ਵੀਡੀਓ ਤੁਸੀਂ ਸ਼ੇਅਰ ਕਰਿਓ। ਕਿਉਂਕਿ ਜਿਹੜੇ ਅੱਜ ਸਾਡੇ ਵੀਰ ਭਰਾ ਪੰਜਾਬ ਦੇ ਨਾਲ ਖੜ੍ਹ ਗਏ ਆ ਨਾ, ਸਾਨੂੰ ਯਾਦ ਆ ਅਤੇ ਸਦਾ ਸਾਡੇ ਯਾਦ ਰਹਿਣੇ ਆ। ਇਹਦੇ ਵਿੱਚ ਕੋਈ ਕਮਿਊਨਿਟੀ ਦੀ ਗੱਲ ਨਹੀਂ ਕਰਦੇ ਵੀ ਆਪਾਂ ਉਹ ਜਾਤ ਵਾਲਾ ਜਾਂ ਉਹ ਜਿਹੜਾ ਜਾਤ ਦੀ ਗੱਲ ਕਰਦਾ ਨਾ ਬੰਦਾ ਵੀ ਅਸੀਂ ਉੱਚੇ ਹਾਂ ਨੀਵੇਂ ਹਾਂ ਕੋਈ ਇੱਦਾਂ ਗੱਲਬਾਤ ਕਰਦਾ, ਉਹ ਗੁਰੂ ਦਾ ਸਿੱਖ ਹੀ ਨਹੀਂਗਾ। ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਜਦੋਂ ਆਪਣਾ ਕੋਈ ਕਿਸੇ ਨਾਲ ਚੀਜ਼ 'ਤੇ ਗੱਲ ਦੇ ਉੱਤੇ ਵਿਵਾਦ ਛਿੜਦਾ ਆ ਨਾ, ਤਾਂ ਉਹ ਅਗਲੇ ਨੂੰ ਆਪਾਂ ਸਮਝਾਉਂਦੇ ਹਾਂ ਅਤੇ ਦੱਸਦੇ ਹਾਂ ਵੀ ਭਾਈ ਤੂੰ ਹਾ ਕੰਮ ਨਾ ਕਰ, ਇਹ ਕੰਮ ਤੇਰੇ ਵਾਸਤੇ ਸਹੀ ਨੀਗਾ ਜਿਹੜਾ ਤੂੰ ਪਾੜਾ ਪਾਉਂਦਾ ਆ। ਅੱਜ ਵੇਖੋ ਸ਼੍ਰੋਮਣੀ ਕਮੇਟੀ ਵਾਲੇ ਵੀਰ ਜਿਹੜੇ ਨੁਮਾਇੰਦੇ ਨੇ ਜਿਹੜੇ ਸ਼੍ਰੋਮਣੀ ਕਮੇਟੀ 'ਚ ਕੰਮਕਾਰ ਕਰਦੇ ਨੇ, ਅੱਜ ਉਹ ਤਾਰੀਫ ਦੇ ਪਾਤਰ ਆ ਕਿਉਂਕਿ ਅੱਜ ਉਹ ਲੰਗਰ ਪਕਾ ਕੇ ਗੁਰਦੁਆਰਿਆਂ ਦੇ ਵਿੱਚ ਉਹ ਜਿੱਥੇ ਕਿਸੇ ਗਰੀਬ ਨੂੰ ਲੋੜ ਆ ਲੰਗਰ ਦੁੱਖ ਦੀ ਘੜੀ ਵਿੱਚ ਛਕਾ ਰਹੇ ਨੇ, ਅਤੇ ਜਿੱਥੇ ਕਿਸੇ ਚਾਰੇ ਨੂੰ ਕਿਸੇ ਹੋਰ ਵੀਰ ਜਿਹੜੇ ਉਹ ਵੀ ਸੇਵਾ ਕਰਨ ਡੇ ਨੇ, ਜਿੱਥੇ ਕੋਈ ਡੰਗਰਾਂ ਦਾ ਚਾਰਾ ਜਿੱਥੇ ਲੋੜ ਉੱਥੇ ਡੰਗਰਾਂ ਦਾ ਚਾਰਾ ਉੱਥੇ ਮੁਹੱਈਆ ਕਰਵਾਉਣ ਡੇ ਨੇ, ਅਤੇ ਬਹੁਤ ਸਾਰੇ ਡੰਗਰ ਜਿਹੜੇ ਆ, ਬਹੁਤ ਸਾਰੀਆਂ ਗੱਡੀਆਂ ਕੋਠੀਆਂ ਕਾਰਾਂ ਮਕਾਨ ਛੱਤਾਂ ਸਭ ਢਹਿ ਗਈਆਂ, ਅਤੇ ਡੰਗਰ ਵੇਖੋ ਕਿੰਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਡੰਗਰ ਜਿਹੜੇ ਮਰ ਗਏ ਨੇ। ਅਤੇ ਜਿਹੜਾ ਭਗਵੰਤ ਮਾਨ ਆ, ਮੈਨੂੰ ਉਹਦੇ ਉੱਤੇ ਥੋੜ੍ਹਾ ਜਿਹਾ ਬਹੁਤ ਸਾਰਾ ਮੈਂ ਗੁੱਸੇ 'ਚ ਆ ਕਿ ਰੀਲਾਂ ਪਾਉਣ ਤੋਂ ਬਿਨਾਂ ਕੋਈ ਕੰਮ ਨਹੀਂ ਉਸ ਬੰਦੇ ਨੂੰ ਰਹਿ ਗਿਆ ਕਿ ਰੀਲਾਂ ਪਾਈ ਜਾਂਦਾ ਆ। ਰੀਲਾਂ ਪਾਉਣਾ ਤਾਂ ਮੁੰਡੇ ਕੁੜੀਆਂ ਦਾ ਕੰਮ ਹੁੰਦਾ ਯਾਰ, ਤੂੰ ਤਾਂ ਇੱਕ ਪੰਜਾਬ ਦਾ CM ਆ ਯਾਰ, ਕਿਹੜੇ ਕੰਮਾਂ 'ਚ ਪਿਆ ਤੂੰ? ਕਮੇਡੀ ਤੂੰ ਕਰਦਾ ਰਿਹਾ, ਕਮੇਡੀਅਨ ਕਲਾਕਾਰ ਆ, ਤਾਂ ਹੁਣ ਲੋਕਾਂ ਦੇ ਨਾਲ ਤੂੰ ਕਮੇਡੀਅਨ ਨਾ ਕਰ, ਕਮੇਡੀਅਨ ਕਲਾਕਾਰਾਂ ਨੂੰ ਛੱਡ ਦੇ ਕੰਮ, ਜਿਹੜਾ ਪੰਜਾਬ ਦਾ ਅਸਲ ਕੰਮ ਆ ਨਾ ਉਹ ਕਰ। ਇਸ ਚੀਜ਼ ਨੂੰ ਕਹਿੰਦੇ ਆ
कि कुदरत की आफत आ गई है। ये कुदरत की आफत नहीं आई, ये बंदे की आफत आई हुई है। ये बंदे की आफत आई है, समझो वो नाले तुहानू पता भी है कई वीरां नू, ये बंदे की आफत आईया हुई है। कुदरत किसी दे नाल इन्ना कहर नहीं करती जिन्ना यह हो रहा कहर। पंजाब दीआं जमीनां जिहड़ियां सारियां पानी दे थले आ के रुख ढह गए ने, सारा एक मकान डंगर पशु सब को तबाह हो गया, मलिया मेट हो गया सारा पंजाब दा। तो पंजाब दे सीएम अजे तक रीलां पाउंदा फिरदा होवे पहुंचे टंग टंग के लै भी हाँ ठीक है जी करदे आ जी करदे, करना कदों आ जे साडे तुसीं देश नूं आने आ। अज मैं गल करदा पंजाब दी, जेकर आपां पंजाब दे विच अपने हक दे वास्ते कोई नारा मारदे आ ना तां दिल्ली सेंटर वालिआं नूं बड़ी छेती मिर्चां लग जांदीआं। अज तुहाडी कित्थे गई आर्मी, साडा पंजाब सारा डुबन डिया, साडे पंजाब दे लोक मरन डए, अज तुहाडियां वाजू सैना थल सैना गड्डियां कित्थे गईआं तुहाडियां, अज तुहाडियां बेड़ियां किश्तियां कित्थे गईआं जिन्हां दे विच तुसीं चप्पू मार मार के लोकां नूं होर थावां दे उत्तों कढ़दे आ, ते बड़े थावां ते कढ कढ के लोकां नूं बचाउंदे आ बाहर पंजाब तों। जदों स्टेट च कोई इहो जिहा काम वरसदा हुंदा आ उदों तों बड़ा तुसीं लोकां नाल खड़दे। अज पंजाब दे नाल कौन कौन खड़िया, ना राजस्थान खड़िया, ना हरियाणा खड़िया, ना हिमाचल खड़िया, ते ना इधर होर कोई खड़िया, कि खड़िया ते अज जिहनूं माड़ा कहिंदे सारा पाकिस्तान नूं माड़ा कहिंदे, अज पाकिस्तान खड़िया जिन्हां ने पानी अपना उधर खोल के, तो उधर पंजाब दा होर भी पिंड बचाए उन्हां ने पानी नूं, मतलब होर उन्हां ने अपने एरिए दे विच छड्डिया वह खड़े ने। पाकिस्तान नूं आपां सारे इंडिया इंडिया पाकिस्तान नूं माड़ा हर वेले कहिंदा, पर पाकिस्तान वाले जिहड़े लोग आ ना चढ़दे वाले ते लहिंदे वाले जिहड़े लोग आ आपां इह कहिंदे आपां इह उह नहीं सानूं माड़ा कहिंदे, साडियां जिहड़ियां सरकारां उह इक दूजे उत्ते दूषणबाजियां करदियां माड़ा चंगा कहिंदियां। चलो जेकर वो देश बनिया अपना गुआंढी मुल्क बनिया आ आपां नूं एक दूजे का साथ चलो देना चाहिए, वह अज साथ दे डे पूरा साथ दिता उन्होंने अज, नहीं तो जे वो पानी का मान लो गाड़ी रोक बंद लगती जां कुछ भी आ अगला भी आखे भी साडे मुल्क च पानी को आवे तुसीं अपने देश का पानी आपे अपने देश सांभो, तो पर नहीं उन्होंने भी तरस आया तो उन्होंने भी अपने एरिए जिते आजाद बिया बन उधर पानी का निकास हो गया निकल गया पानी। तो भाई वेखो अज समय के हरेक के नाल आपां खड़न की लोड़ आ, तो जिहड़े जिहड़े वीर अपने नाल सहमत आ वह वीडियो नूं सुन के शेयर जरूर करियो, क्योंकि शेयर करन दा कोई मुल नहीं लगता, शेयर करन दे नाल इह गल हो जांदी आ भी अपना मैसेज जिहड़ा सही टिकाने ते लग गया, ते अपने बंदियां नूं जागरूक करना हुंदा आ। इहदे विच आपां कोई किसे दे नाल कोई इह नहीं भी आपां कोई किसे दे नाल कोई लड़ाई झगड़ा जां कोई आपां नूं किसे दे नाल दूषणबाजियां, मैं दूषणबाजी जिहड़े सोशल मीडिया दे उत्ते बहि के जिहड़े अपने खुरक खादियां कुत्तियां RSS दियां पालतू कुत्तियां जिहड़े तीजे के दिन दूजे के दिन रोज़ ही वीडियो चुक के पा देंदे आ, कदी किसे दे खिलाफ पा दे, कदी किसे दे खिलाफ जहर घोली जांदे आ, कदी किसे दी निंदिया करी जांदे, कदी किसे दी निंदिया करी जांदे, मूर्खां नूं पता नहीं भी मूर्खो ਪੱਗਾਂ ਸਿਰਾਂ ਦੇ ਤੁਸੀਂ ਵੱਧੀਆਂ ਤੇ ਪੱਗਾਂ ਸਿਰਾਂ ਦੇ ਉਹਨਾਂ ਨੇ ਵੱਧੀਆਂ ਆ ਜਿਨ੍ਹਾਂ ਦੀ ਤੁਸੀਂ ਨਿੰਦਿਆ ਕਰੀ ਜਾਂਦੇ। ਜੇ ਤਾਂ ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ ਨਾ ਆਪਣੀ ਮਾਂ ਦੇ ਅਸਤਰਾਂ ਦੇ ਵਿੱਚੋਂ ਤੇ ਅਗਲੇ ਦੇ ਨਾਲ ਨਾਂ ਲੈ ਕੇ ਤੇ ਅਗਲੇ ਦੇ ਸਿੱਧਾ ਪੂਰੇ ਜਾ ਕੇ ਅਗਲੇ ਦੇ ਟੈਗ ਕਰਕੇ ਵਿਖਾਇਆ ਕਰੋ ਵੀ ਹਾਂ ਅਸੀਂ ਤੇਰਾ ਨਾਂ ਲਿਆ ਤੇ ਅਸੀਂ ਤੇਰੇ ਦੇ ਉੱਤੇ ਟੈਗ ਕੀਤਾ, ਹਾਂ ਅਸੀਂ ਹੈਗੇ ਹਾਂ। ਵੀਡੀਓ ਪਾਉਣ ਦੇ ਨਾਲ ਕੀ ਹੋਊਗਾ, ਵੀਡੀਓ ਮੰਨ ਲਓ ਆਪਾਂ ਪਾ ਦਿੰਦੇ ਹਾਂ ਲੋਕ ਚਾਰ ਪੰਜ ਦੋ ਚਾਰ ਦਿਨ ਤੁਹਾਡੀ ਗੱਲ ਸੁਣ ਲੈਣਗੇ, ਤੁਸੀਂ ਆਉਂਦੇ ਹਾਂ ਵੀ ਜੋ ਅਸੀਂ ਕਹਿੰਦੇ ਹਾਂ ਤੇ ਲੋਕ ਸਾਡੇ ਨਾਲ ਸਹਿਮਤ ਹੋਣਗੇ, ਲੋਕ ਸਾਡੇ ਮਗਰ ਲੱਗਣਗੇ, ਲੋਕ ਸਾਡੇ ਨਾਲ ਸਹਿਮਤ ਹੋ ਗਏ ਤੇ ਲੋਕ ਉਹਨਾਂ ਨੂੰ ਗਾਲਾਂ ਕੱਢਣਗੇ ਤੇ ਅਸੀਂ ਲੋਕਾਂ ਨੂੰ ਦੁਨੀਆਂ 'ਚ ਵਿਖਾਵਾਂਗੇ ਪਰਚਾਵਾਂਗੇ ਵੀ ਅਸੀਂ ਵੀ ਭਾਈ ਦੁਨੀਆਂ ਦੇ ਵਿੱਚ ਆਏ ਹਾਂ, ਅਸੀਂ ਵੀ ਕੋਈ ਮਨੁੱਖ ਹਾਂ ਵੀ ਅਸੀਂ ਵੀ ਦੁਨੀਆਂ ਵਿੱਚ ਆ ਕੇ ਅਤੇ ਸੱਚ ਝੂਠ ਦਾ ਨਿਬੇੜਾ ਕਰਦੇ ਹਾਂ। ਪਰ ਤੁਸੀਂ ਸੱਚ ਝੂਠ ਦਾ ਨਿਬੇੜਾ ਨਹੀਂ ਕਰਦੇ, ਤੁਸੀਂ ਸਿਰਫ ਇੱਕ ਪਾੜਾ ਪਾਉਣ ਡੇ ਆ ਸਿੱਖਾਂ ਨੂੰ ਸਿੱਖਾਂ ਨਾਲ ਮਰਵਾ ਕੇ ਅਤੇ ਉਹਨਾਂ ਦੀਆਂ ਨਸਲ ਕੁਸ਼ੀਆਂ ਕਰਵਾਉਣ ਡੇ ਆ, ਤਾਂ ਸਾਥ ਤੁਸੀਂ ਉਹਨਾਂ ਦਾ ਦੇਣ ਡੇ RSS ਦਾ। ਜਿਹੜੇ RSS ਵਾਲੇ ਆ ਨਾ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਬੰਦੇ ਛੱਡੇ ਹੋਏ ਆ, ਪਹਿਲਾਂ ਤਾਂ ਇੱਕ ਤਗੜਾ ਲੁਧਿਆਣੇ ਦੇ ਵਿੱਚ ਗੰਦ ਸੀ, ਤਾਂ ਉਹ ਹੁਣ ਦੋ ਤਿੰਨ ਗੰਦ ਹੋਰ ਛੱਡ ਦਿੱਤੇ RSS ਦੇ ਵਿੱਚ, ਦੋ ਤਿੰਨ ਗੰਦ RSS ਦੇ ਵਿੱਚ ਹੋਰ ਛੱਡ ਦਿੱਤੇ ਉਹਨਾਂ ਨੇ ਵੀ ਜਾ ਕੇ ਪਾੜਾ ਚੰਗੀ ਤਰ੍ਹਾਂ ਪਾਓ। ਸਾਡੇ ਪੰਜਾਬੀ ਨੌਜਵਾਨ ਜੱਟ ਮੁੰਡੇ ਉਹਨਾਂ ਨੂੰ ਮੈਂ ਸਲੂਟ ਕਰਦਾ ਭਾਈ, ਉਹਨਾਂ ਜੱਟਾਂ ਨੂੰ, ਉਹਨਾਂ ਵੀਰਾਂ ਨੂੰ, ਭਰਾਵਾਂ ਨੂੰ ਜਿਨ੍ਹਾਂ ਨੇ ਆਪਣਾ ਗਲ ਗਲ ਤੱਕ ਪਾਣੀ, ਉਹਨਾਂ ਦੇ ਟਰੈਕਟਰ ਡੁੱਬੇ ਤਾਂ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਯਾਰ ਸੜਕਾਂ ਲੱਭ ਲੱਭ ਕੇ ਅਗਲੇ ਜਾਣ ਡੇ ਯਾਰ, ਮੈਂ ਤਾਂ ਹੈਰਾਨੀ ਆਉਣ ਡਈ ਆ ਵੀ ਗਾੜੀ ਭਾਵੇਂ ਖੂਹ ਜਿੱਡਾ ਟਵਾ ਹੋਵੇ ਤਾਂ ਵੀ ਵੇਖੋ ਮਾਵਾਂ ਦੇ ਪੁੱਤ ਚੜ੍ਹਦੀ ਕਲਾ ਰਿਹਾ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ, ਵੇਖੋ ਕਿੰਨਾ ਗਰੀਬਾਂ ਦਾ ਭਲਾ ਕਾਂਡੇ ਜੱਟ ਮੁੰਡੇ, ਉਹ ਜੱਟਾਂ ਦੇ ਮੁੰਡੇ, ਕਿਸਾਨਾਂ ਦੇ ਮੁੰਡੇ, ਜੱਟਾਂ ਦੇ ਮੁੰਡੇ ਕਿੱਦਾਂ ਵੇਖ ਜਾ ਕੇ ਗਰੀਬਾਂ ਨੂੰ ਘਰਾਂ ਦੇ ਵਿੱਚ ਦੁੱਧ ਰਾਸ਼ਨ ਸੇਵਾ ਮੁਹੱਈਆ ਕਰਾਉਣ ਡੇ। ਉਹ ਤੁਹਾਡੇ 'ਤੇ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੇ ਭਰਾਓ, ਬਹੁਤ ਵਧੀਆ ਤੁਸੀਂ ਕੰਮ ਕਾਂਡੇ, ਸੇਵਾ ਲੁੱਟੋ, ਸੇਵਾ ਲੁੱਟ ਰਹੇ ਤੁਸੀਂ ਪੰਜਾਬ ਦੀ। ਅਤੇ ਅੱਜ ਮੈਂ ਕਹਿਣਾ ਚਾਹੁੰਦਾ ਹਾਂ ਵੀ ਇਹ ਆਉਂਦੇ ਆ ਦੇਸ਼ ਸਾਡਾ ਪੰਜਾਬ ਦਾ, ਅਤੇ ਇਹ ਪੰਜਾਬ ਸਾਡਾ ਦੇਸ਼ ਆ, ਸੈਂਟਰ ਵਾਲੇ ਆਉਂਦੇ, ਦਿੱਲੀ ਵਾਲੇ ਆਉਂਦੇ ਆ, ਅਤੇ ਅੱਜ ਪੰਜਾਬ ਦੇ ਵਿੱਚ ਕਿੰਨੀ ਦੁੱਖ ਦੀ ਘਟਨਾ ਬੀਤ ਰਹੀ ਹੈ, ਚੱਲ ਰਿਹਾ ਕੰਮ ਦੁੱਖ ਦਾ, ਅਤੇ ਅੱਜ ਤੁਹਾਡੀਆਂ ਮਾਵਾਂ ਮਰ ਗਈਆਂ ਆ, ਅੱਜ ਤੁਸੀਂ ਆਪਣੇ ਆਰਮੀ ਕਿਉਂ ਨਹੀਂ ਭੇਜਦੇ, ਅੱਜ ਤੁਸੀਂ ਤੁਹਾਡੀ ਆਰਮੀ ਕੀ ਵੇਖਣ ਡਈ ਹੈ, ਸੋਸ਼ਲ ਮੀਡੀਆ 'ਤੇ ਵੀਡੀਓ ਵੇਖਣ ਜੋਗੇ ਰਹਿ ਗਏ ਤੁਸੀਂ,
ਅੱਜ ਆਪਣੀ ਆਰਮੀ ਭੇਜੋ ਜੋ ਪਾਣੀ ਦਾ ਏਡਾ ਤਗੜਾ ਨਿਕਾਸ ਹੋਏ ਤੁਸੀਂ ਖੋਲ੍ਹ ਕੇ ਛੱਡਿਆ ਹੋਇਆ ਆ ਉਹਨੂੰ ਪਿੱਛੋਂ ਬੰਦ ਕਰਵਾਓ ਪਾਣੀ ਨੂੰ। ਪਤਾ ਤਾਂ ਸਾਨੂੰ ਪਤਾ ਹੀ ਆ ਵੀ ਕੁਦਰਤ ਦੀ ਆਫ਼ਤ ਕੋਈ ਨਹੀਂ ਗੀ, ਤੁਹਾਡੀ ਆਫ਼ਤ ਬਣਾਈ ਹੋਈ ਆ, ਉਹਨੂੰ ਪਿੱਛੋਂ ਬੰਦ ਕਰਵਾਓ ਤੇ ਤਾਂ ਕਰਕੇ ਪੰਜਾਬ ਦੇ ਹਾਲਾਤ ਸੁਧਰਨੇ ਆ। ਨਹੀਂ ਤਾਂ ਜਿਹੜੇ ਕੰਮ ਤੁਸੀਂ ਫੜੇ ਹੋਏ ਆ ਮੈਨੂੰ ਨਹੀਂ ਲੱਗਦਾ ਵੀ ਇਹ ਪੰਜਾਬ ਦੇ ਹਾਲਾਤ ਸੁਧਰਨਗੇ ਜਿਹੜਾ ਤੁਸੀਂ ਪੰਜਾਬ ਦੇ ਨਾਲ ਬਦਲੇ ਲੈਣ ਡੇ ਆ। ਤੁਸੀਂ ਬੜੇ ਪੰਜਾਬ ਨੂੰ ਨਾ ਇੱਕ ਮਾਰ ਮਾਰ ਕੇ ਕੁੱਟ ਕੁੱਟ ਕੇ ਬਦਲੇ ਲੈਣ ਡੇ ਆ ਵੀ ਅਸੀਂ ਤੁਹਾਡੇ ਕੋਲ ਇੱਦਾਂ ਹੀ ਬਦਲੇ ਲੈਣੇ ਆ। ਇੱਕ ਤਾਂ ਤੁਹਾਨੂੰ ਪੰਜਾਬ ਨੇ ਵੋਟਾਂ ਦਿੱਤੀਆਂ ਤੇ ਇੱਕ ਤੁਸੀਂ ਇਹਨਾਂ ਪੰਜਾਬੀਆਂ ਦੇ ਉੱਤੇ ਜ਼ਬਰ ਕਰਦੇ ਆ, ਲੱਖ ਲਾਂਤ ਤੁਹਾਡੀ ਇਹੋ ਜਿਹੀ ਗੰਦੀ ਸੋਚ ਦੇ ਉੱਤੇ। ਜੇ ਅੱਜ ਵੀਡੀਓ ਆ ਵੀ ਨਾ ਤੁਸੀਂ ਮੰਨ ਲਓ ਤੁਸੀਂ ਵੀਡੀਓ ਨੂੰ ਸਮਝਿਆ ਨਾ ਵੀ ਇਹ ਵੀਡੀਓ ਇਹ ਤੋਂ ਵੀਡੀਓ ਹੁਣ ਆਪਾਂ ਤੁਹਾਨੂੰ ਕੀ ਦੱਸੀਏ ਬੋਲ ਕੇ ਸੱਚ ਵੀ ਭਜਾਓ ਭਰਾਵੋ ਆਪਣੇ ਪੰਜਾਬ ਨਾਲ, ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਖੜ ਗਏ। ਜੇ ਆਰਮੀ ਨਹੀਂ ਖੜੀ ਆਪਣੇ ਪੰਜਾਬ ਨਾਲ ਦੇਸ਼ ਦੀ, ਪੰਜਾਬ ਦੇ ਮੁੰਡੇ ਸਾਡੇ ਆਰਮੀ ਨੇ ਉਹਨਾਂ ਨੂੰ ਸਲੂਟ ਬਣਦਾ ਸਲੂਟ ਕਰਦੇ ਹਾਂ, ਖੜ ਗਏ ਨੇ ਸਾਡੇ ਪੰਜਾਬ ਦੇ ਨਾਲ। ਜਿਹੜੇ RS ਦੇ ਪਾਲਤੂ ਆ ਉਹਨਾਂ ਦਾ ਵੀਡੀਓ ਨਾ ਦੇਖਿਆ ਕਰੋ, ਉਹਨਾਂ ਦੇ ਵੀਡੀਓ ਦੇ ਉਹਨਾਂ ਦੇ ਛਿੱਤਰ ਮਾਰਿਆ ਕਰੋ। ਵੱਧ ਤੋਂ ਵੱਧ ਜਿਹੜੇ RS ਦੇ ਪਾਲਤੂ ਜਿਹੜੇ ਖਿੱਚ ਕੇ ਵੀਡੀਓ ਪਾ ਕੇ ਤੇ ਲੋਕਾਂ 'ਚ ਪਾੜਾ ਪਾ ਕੇ ਅਤੇ ਆਪ ਅੱਗ ਲਾ ਕੇ ਡੱਬੂ ਰੂੜੀਓ 'ਤੇ, ਉਹ ਹਾਲ ਉਹਨਾਂ ਦਾ, ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰਿਆ ਕਰੋ। ਅਤੇ ਮੈਂ ਦੋ ਕੁ ਵੀਰਾਂ ਦੇ ਕਮੈਂਟ ਪੜ੍ਹ ਲਾਂ। ਹਾਂ ਬਘੇਲ ਸਿੰਘ, ਸਹੀ ਗੱਲ ਹੈ ਖਾਲਸਾ ਜੀ ਚੜ੍ਹਦੀ ਕਲਾ ਜੀ ਵੀਰ ਜੀ। TS ਮੱਕਰ, ਵਾਹਿਗੁਰੂ ਜੀ ਮਿਹਰ ਕਰੇ, ਗੁਰੂ ਸਾਹਿਬ ਕਿਰਪਾ ਕਰਨ, ਅੱਜ ਦੁੱਖ ਦੀ ਘੜੀ ਆ। ਹਰਜਿੰਦਰ ਸਿੰਘ ਧਾਲੀਵਾਲ, ਖਿੱਚ ਕੇ ਰੱਖੋ ਨਿਹੰਗ ਸਿੰਘ ਖਾਲਸਾ ਜੀ, ਦੀਪ ਸਿੰਘ ਜੀ। ਹਾਂ ਵੀਰ ਜੀ, ਆਪਾਂ ਤੁਹਾਡੇ ਵੀਰਾਂ ਦੇ ਸਾਰਿਆਂ ਦੇ ਨਾਲ ਹੀ ਹਾਂ, ਆਪਾਂ ਤੁਹਾਡੀ ਹੀ ਬਦੌਲਤ ਆਪਾਂ ਪ੍ਰਚਾਰ ਕਰਦੇ ਹਾਂ, ਆਪਣੇ ਵੀਰਾਂ ਨੂੰ ਸੂਚਿਤ ਕਰਦੇ ਹਾਂ। ਬਾਕੀ ਦੂਸਰੀ ਵੀਡੀਓ ਮੇਰੀ ਆਊਗੀ ਹੁਣ ਧੁੰਦੇ ਦੇ ਉੱਤੇ ਵੀਡੀਓ ਆਊਗੀ, ਅੱਧੇ ਘੰਟੇ ਦੀ ਵੀਡੀਓ ਹੋਊਗੀ, ਤੁਸੀਂ ਪੂਰੀ ਸੁਣਨੀ ਆ। ਉਹਦਾ ਵੀ ਮੈਂ ਸੱਚ ਝੂਠ ਦਾ ਨਿਬੇੜਾ ਕਰਦਾ, ਉਹ ਕਿੱਡਾ ਕੁ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਆ ਗਿਆ, ਜਿਹੜਾ ਦਸਮ ਗ੍ਰੰਥ ਨੂੰ ਮਾੜਾ ਆਉਂਦਾ ਆ ਉਹਨੂੰ ਵੀ ਦੱਸਾਂਗੇ ਵੀ ਦਸਮ ਗ੍ਰੰਥ ਜਿਹੜਾ ਕੀ ਆ, ਦੱਸਾਂਗੇ ਉਹਨੂੰ ਵੀ ਦੱਸਾਂਗੇ। ਉਹਦਾ ਵੀ ਉਹਨਾਂ ਨੇ ਉੱਥੇ ਸਿੰਘਾਂ ਨੇ ਇੰਜਣ ਕੀਤਾ ਆ। ਫਿਰ ਕਹਿੰਦੇ ਟਕਸਾਲੀ ਮਾੜੇ ਤਾਂ ਫਿਰ ਘੜੀਏ ਸ਼ਬਦ ਸੱਚੀ ਟਕਸਾਲ, ਉਹਦੇ ਵਿੱਚ ਸ਼ਬਦ ਨੂੰ ਸੱਚੀ ਤਰ੍ਹਾਂ ਟਕਸਾਲ ਘੜਦੇ ਫੜ ਕੇ। ਫਿਰ ਉਹਨਾਂ ਨੇ ਇਹੋ ਜਿਹੇ ਪੁੱਠੇ ਸੁੱਧੇ ਬੰਦੇ ਜਿਹੜੇ ਉਹਨਾਂ ਨੂੰ ਵੀ ਘੜਨਾ ਫੜ ਕੇ। ਮੈਂ ਹੁਣ ਇਹ ਗੱਲ ਕਰਦਾ ਹਾਂ ਅਤੇ ਅਗਲੀ ਵੀਡੀਓ ਮੇਰੀ ਉੱਤੇ ਆਊਗੀ, ਉਹ ਤੁਸੀਂ ਸੁਣਿਓ, ਵੀ ਸ਼ੇਅਰ ਵੀ ਕਰਿਓ, ਆਹ ਵੀ ਵੀਡੀਓ ਸ਼ੇਅਰ ਕਰ ਦਿਓ। ਅਤੇ ਚਲੋ ਠੀਕ ਆ, ਆਪਾਂ ਸਾਰੇ ਆਪਣੇ ਪੰਜਾਬ ਦੇ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ ਵੀ ਸਾਡੇ ਪੰਜਾਬ 'ਤੇ ਮਾਰ ਹੈ, ਗੁਰੂ ਸਾਹਿਬ ਪੰਥ ਖਾਲਸੇ ਉੱਤੇ ਚੜ੍ਹਦੀ ਕਲਾ ਰੱਖਣ, ਭਲਾ ਕਰਨ, ਗੁਰੂ ਸਾਹਿਬ ਕਿਰਪਾ ਰੱਖਣ ਸਾਰੇ ਵੀਰਾਂ ਭਰਾਵਾਂ ਦੇ ਅੱਗੇ। ਇਹੋ ਬੇਨਤੀ ਆ ਵੀ ਰਲ ਮਿਲ ਕੇ ਆਪਾਂ ਆਪਣੇ ਪੰਜਾਬ ਦੇ ਵਿੱਚ, ਉਹ ਖਲੋਇਆ ਰੌਲਾ ਕਾਹਦੇ ਵਾਸਤੇ ਪਾਇਆ, ਲਾਈਵ ਚੱਲਣ ਦੀ ਤੈਨੂੰ ਪਤਾ ਲੱਗਣ ਡਿਆ, ਹੋਰ ਰੌਲਾ ਪਾਈ ਉਹਨਾਂ ਵਿੱਚ ਵਿੱਚ ਹੀ। ਅਤੇ ਆਪਣੇ ਵੀਰਾਂ ਭਰਾਵਾਂ ਦੇ ਨਾਲ ਸਾਰਿਆਂ ਨਾਲ ਖੜ ਜਾਈਏ ਖੜ ਕੇ, ਅਤੇ ਜਿੱਥੇ ਵੀ ਕਿਸੇ ਨੂੰ ਲੋੜ ਆ ਸਮਾਨ ਦੀ, ਰਾਸ਼ਨ ਦੀ, ਲੀੜੇ ਲੱਤੇ ਦੀ, ਕੱਪੜੇ ਦੀ, ਆਪਾਂ ਦੇਈਏ। ਅੱਜ ਸਮਾਂ ਮੰਗ ਕਰਦਾ ਆ ਕਿ ਅਸੀਂ ਆਪਣੇ ਪੰਜਾਬ ਦੀ ਸੇਵਾ ਆਪਾਂ ਖੁਦ ਕਰਕੇ ਵੇਖੀਏ। ਗੋਲਕਾਂ ਆਪਾਂ ਬਹੁਤ ਭਰ ਭਰ ਵੇਖ ਲਈਆਂ ਆ, ਅਤੇ ਅੱਜ ਜਿਹੜਾ ਹੱਥੀਂ ਸੇਵਾ ਕਰਨੀ ਇਹਨੂੰ ਸੇਵਾ ਕਹਿੰਦੇ ਆ ਗੁਰੂ ਸਾਹਿਬ। ਅਤੇ ਇਹਦੇ ਵਿੱਚ ਕੋਈ ਜਾਤੀਵਾਦ ਕਮਿਊਨਿਟੀ ਬਿਲਕੁਲ ਨਾ ਵੇਖੋ, ਸਾਰੇ ਜਾਣੇ ਗਰੀਬਾਂ ਨੂੰ, ਗੁਰਬੇ ਜਿਹੜੇ ਗਰੀਬ ਵੀ ਕਈ ਹੈਗੇ ਆ ਉਹ ਵੀ ਇਹ ਜੱਟਾਂ ਵੀਰਾਂ ਭਰਾਵਾਂ ਨਾਲ ਲੱਗ ਕੇ ਸੇਵਾ ਕਰਨ ਡਏ, ਬੜੀ ਚੰਗੀ ਗੱਲ ਆ। ਅਤੇ ਬਾਕੀ ਜਿਹੜੇ ਭੌਂਕੜ ਹੈਗੇ, ਮੈਂ ਉਹਨਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਉਹ ਤੁਹਾਨੂੰ ਪਤਾ ਲੁਧਿਆਣੇ ਤੋਂ ਭੌਂਕੜ ਹੈਗੇ ਜਿਹੜੇ ਆ, ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰੋ ਜਿੰਨੀਆਂ ਵੱਜਦੀਆਂ। ਠੀਕ ਆ ਜੀ, ਬੋਲਿਆ ਚੱਲਿਆ ਕਿਸੇ ਨੂੰ ਦੁੱਖ ਲੱਗ ਗਿਆ ਹੋਵੇ ਮੇਰੀਆਂ ਗੱਲਾਂ ਦਾ, ਮਾਫ਼ ਕਰਿਓ ਤੁਹਾਡਾ ਵੀਰ ਛੋਟਾ ਵੱਡਾ। ਅਤੇ ਫਿਰ ਹਾਜ਼ਰ ਹੋਊਗਾ ਵੀਡੀਓ ਲੈ ਕੇ ਦੀਪ ਸਿੰਘ ਖਾਲਸਾ। ਅਤੇ ਆਪਣਾ ਵੀਰ ਇੱਕ ਮਨਜੀਤ ਸਿੰਘ ਅਰੋੜਾ, ਜਸਪਾਲ ਪੰਨੂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਹਰਦੀਪ ਸਿੰਘ ਨੀਲੀ ਟਿੱਕ। ਹਾਂਜੀ ਠੀਕ ਆ ਵੀਰ ਦੀ ਚੜ੍ਹਦੀ ਕਲਾ, ਵੀਡੀਓ ਤੁਹਾਡੇ ਤੱਕ ਪਹੁੰਚ ਜਾਣੀ ਆ। ਵੀਡੀਓ ਪਾਉਣ ਤੋਂ ਪਹਿਲਾਂ ਤੁਹਾਨੂੰ ਦੱਸਿਆ ਨਹੀਂ ਗਾ ਤਾਂ ਕਰਕੇ ਵੀਰ ਥੋੜ੍ਹੇ ਜਿਹੇ ਜੁੜੇ ਨੇ, ਬਾਅਦ ਵਿੱਚ ਤੁਸੀਂ ਸ਼ੇਅਰ ਕਰ ਦਿਓ ਤਾਂ ਫਿਰ ਉਹਨਾਂ ਤੱਕ ਪਹੁੰਚਾ ਦਿਓ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।